अस्सलामुअलैकुम। कैसे हैं मेरे सारे दोस्त? इंशाल्लाह ठीक होंगे। मैं तो सारे सिचुएशन दिखाना चाहना कि मीडिया विच जो कुछ सुनने हैं या देखने हैं उदे विच ते असल सिचुएशन विच काफ़ी फर्क होंदा है। सारे दोस्त ज़्यादा सोशल मीडिया दियाँ फेक खबरों के उत्ते यकीन ना कर। ज़्यादातर लोग ऐसा करते हैं पाकिस्तानी मेरे दोस्त भरा कि जिहड़ी खबर देखते ने बगैर तस्दीक किए बगैर उन्हें मुकम्मल पढ़े फौरी उन्हें शेयर कर देंगे ने, जिहड़ा कि मुनासिब नहीं। अगर झूठी खबर है तो तुम अगर झूठ शेयर कर रहे हो तो तुम भी उस झूठ शामिल हो रहे हो। जिस बंदे ने झूठी खबर लाई है या झूठी कोई रिपोर्ट है या कोई झूठी कोई वीडियो है गलत जिदा हकीकत ना कोई तलक नहीं ते ओ तुसी भी उस झूठ में शामिल होंगे हो जो झूठ क्यामत तक रिकॉर्ड हो गया और लिखा गया है और जिन्नी जिन्नी दफ़ा भी जो लोग देखेंगे या पढ़ेंगे मेरे ख्याल तुहाडे नामे माल विच उहदा जिहड़ा ना गुनाह लिखा जाएगा। तो सारे दोस्त जी झूठी खबर है या बगैर तस्दीकशुदा खबर है उन्होंने शेयर ना करया करो। तुसी पढ़ लीए ठीक है, जिन एक ही बंदा शामिल होएगा जिन्हें लिखी है, अगू जिन्हें शेयर करेंगे वो शामिल ना होंगे। तो लाइव वीडियो दिखाने का मेरा यह मतलब है, मकसद मेरा यह कि मैं जो कुछ असी सारे अमेरिका के बारे सुनने पे हाँ या जो कुछ असी पढ़ने खबरों पर देखने या मीडिया से या सोशल मीडिया से हालात टोटल डिफरेंट ने। इत्थे बिल्कुल कोई ऐसी ज़्यादा कोई मर नहीं रहा, कोई जिस तरह लोग दसते ने कोई इन्ना ज़्यादा पैनिक नहीं, लोग कोई इन्ने परेशान नहीं। तो यह मैं एक लास वेगस कैलीफोर्निया तो लॉस एंजलस से तकरीबन 400 किलोमीटर दूर है शहर है लास वेगस, बड़ा मशहूर शहर है। तो यह मैं थोड़ा वो लाइव जरा दिखाने लगा वा मेन जो शहर का हिस्सा वे, तो लिहाजा तुम भी देखो और फिर बाद में देखियो कि खबर असं कि रोज़ देख रहे हैं सोशल मीडिया के उत्ते रिपोर्टिंग कि हो रही है अमेरिका के बारे या दुनिया के बारे या कोरोना वायरस की कर रहा है ते वो तो पता चलेगा। लास वेगस मेन बुलेवार्ड है, स्ट्रिप भी कहते हैं इनू। तो इतने दुनिया के सब तो ज़्यादा होटल्स, सब तो ज़्यादा कसीनोज, सब तो ज़्यादा रेस्टोरेंट्स ने इस शहर के और सब तो वड्डे जो कसीनोज ने पूरी दुनिया से लास वेगस तो एक मकाऊ शहर है और सब तो वड्डे होटल्स होटल्स एक होटल में 7000 कमरा भी है, 8000 कमरे वाले रूम्स वाले होटल भी हैं और हर होटल के कन्वेंशन सेंटर तकरीबन बने ने। हर होटल में बड़े बड़े वड्डे ह्यूज शॉपिंग मॉल्स बने ने और 100 के हिसाब से रेस्टोरेंट्स ने एक होटल में, यानी एक होटल में असं चले जाइए ना तो समझो कि असं एक नवे शहर में एंटर हो गए हैं। जिन्हें भी होटल तुम राइट लैफ्ट सज्जे खब्बे मेरे देख रहे हो सारी बहुत वड्डे होटल्स ने, तकरीबन सारे खुले ने और टूरिस्ट तुम देखोगे इस साइडों पर रश देखो, लोग देखो कि किसी बहुत ही घट लोग ने जिन्होंने मास्क वगैरह लाए ने और तुम सामने देख रहे हो सज्जे खब्बे लोग सारे दूसरे शहरों तो दुनिया के दूसरे मुल्कों चो ज़्यादातर दूसरे स्टेट्स दूसरे शहरों चो आए हैं इतने क्योंकि टूरिस्ट सिटी है, ज़्यादा सियाह जोड़े लोग ने फिर तुरंत लोग इतने आते हैं रिलैक्स कर। इतने पूल्स ने, पूल पार्टीज होंगे ने या रेस्टोरेंट्स ने या होर लग्जरी लाइफ है जी, शॉपिंग है ज़्यादा जी लोग करने वास्ते आते हैं इतने। तो तुम देख सकते हो कि देखो लोग जा रहे हैं बहुत ही घट 70-80% लोगों ने मास्क नहीं लाए, तो कोई बेवकूफ नहीं कोई पागल नहीं लोग है, बस है वे लोग साढ़े तरह हवा नहीं बनाते किसी चीज़ नू और पैनिक नहीं करते, मायूसी नहीं फैलाते सोशल मीडिया के उत्ते। साढ़े ज़्यादा मायूसी फैलाई जाती है तो मायूसी फैलाना मेरे ख्याल मुल्क दुश्मन का ही काम है, जेडे पाकिस्तान नू डाउन करना चाहते ने, पाकिस्तान नू तरक्की करता नहीं वेखना चाहते या नहीं चाहते कि गौरमेंट नवी आई है तो यह तरक्की करे, वो पाकिस्तान के विच भी ने दुश्मन हो तो पाकिस्तान के बाहर भी ने, तो फंडिंग हो रही उन्होंने दुश्मनों नू ते वो सारे पाकिस्तान नू तरक्की करता नहीं देख सकते। तो कोई ना कोई झूठिया खबर डेली 100 के हिसाब से चलाई जाने ने। 2-3 महीने पहले मैं एक रिपोर्ट पढ़ रहा सी CNN ते BBC की जिदे एक साल के
ਉਹਨਾਂ ਨੇ ਕਿਹਾ ਸੀ ਪਾਕਿਸਤਾਨ ਦਾ ਜਿਹੜਾ ਮੀਡੀਆ ਵੇ ਉਹਨੇ ਤਕਰੀਬਨ ਮੇਰਾ ਕੁਛ 200 ਜਾਂ ਕੁਛ ਖਬਰਾਂ ਝੂਠੀਆਂ ਜਿਹੜੀਆਂ ਫੇਕ ਗੌਰਮੈਂਟ ਦੀ ਪਾਲਿਸੀ ਦੇ ਖਿਲਾਫ ਦਿੱਤੀਆਂ ਜਿਹੜੀਆਂ ਫੇਕ ਨੇ ਖਬਰਾਂ ਜਿਨ੍ਹਾਂ ਦਾ ਹਕੀਕਤ ਨਾਲ ਕੋਈ ਤਲਕ ਨਹੀਂ ਕਿਸੇ ਕਿਸਮ ਦਾ ਵੀ। ਅਤੇ ਝੂਠੀਆਂ ਖਬਰਾਂ ਮੀਡੀਆ ਵਿੱਚ ਵੀ ਹੈ ਨੇ, ਬੜੇ ਬੜੇ ਵੱਡੇ ਐਂਕਰਸ ਵੀ ਦੇ ਰਹੇ ਨੇ, ਅਤੇ ਉਸ ਤੋਂ ਬਾਅਦ ਜਿਹੜੇ ਸਾਡੇ ਮਾਸ਼ਾਅੱਲਾ ਸਹਾਫ਼ੀ ਨੇ ਫੇਸਬੁੱਕੀ ਸਹਾਫ਼ੀ ਜ਼ਿਆਦਾਤਰ ਉਹ ਝੂਠੀਆਂ ਖਬਰਾਂ ਦੇ ਰਹੇ ਨੇ। ਉਹ ਕੁਛ ਸੋਸ਼ਲ ਮੀਡੀਆ 'ਤੇ ਆਪਣੇ ਪਸੰਦੀਦਾ ਜਿਹੜੇ ਸੋਸ਼ਲ ਮੀਡੀਆ ਸੈਲਸ ਬਣੇ ਨੇ, ਮਿਸਾਲ ਦੇ ਤੌਰ 'ਤੇ ਨੂਨ ਲੀਗ ਦਾ ਸੋਸ਼ਲ ਮੀਡੀਆ ਮਰੀਮ ਨਵਾਜ਼ ਦਾ ਬਣਿਆ, ਉਹਦੇ 'ਤੇ ਹਕੂਮਤ ਦੇ ਖਿਲਾਫ਼ ਜ਼ਿਆਦਾ ਖਬਰਾਂ ਹੁੰਦੀਆਂ ਨੇ, ਟਵਿੱਟਰ ਹੋ ਗਿਆ ਜਾਂ ਫੇਸਬੁੱਕ ਹੋ ਗਿਆ ਜਾਂ ਇੰਸਟਾਗ੍ਰਾਮ ਹੋ ਗਿਆ ਜਾਂ ਕੋਈ ਵੀ। ਅਤੇ ਜੋ ਜਿਹੜੇ ਨੂਨ ਲੀਗ ਨੂੰ ਪਸੰਦ ਕਰਦੇ ਨੇ ਉਹ ਸਾਰੀਆਂ ਝੂਠੀਆਂ ਫੇਕ ਖਬਰਾਂ ਉੱਥੋਂ ਚੁੱਕ ਕੇ ਦਿੰਦੇ ਨੇ, ਜਿਹੜੀਆਂ ਕਿ ਜ਼ਿਆਦਾਤਰ 99% ਗੌਰਮੈਂਟ ਦੇ ਔਰ ਪਾਕਿਸਤਾਨ ਦੇ ਖਿਲਾਫ਼ ਹੁੰਦੀਆਂ ਨੇ, ਜਿਹਨਾਂ ਖਬਰਾਂ ਦੇ ਉੱਤੋਂ ਪਾਕਿਸਤਾਨ ਵਿੱਚ ਮਾਯੂਸੀ ਫੈਲਦੀ ਹੈ। ਅਤੇ ਸਾਨੂੰ ਉਹ ਵੀ ਦੇਖਣਾ ਚਾਹੀਦਾ, ਹਰ ਚੀਜ਼ ਸਰਚ ਕਰਨੀ ਚਾਹੀਦੀ ਹੈ। ਅਤੇ ਸਾਡੇ ਦੀਨ ਵਿੱਚ ਇੱਕ ਇਨਸਾਨ ਨੂੰ ਪੈਦਾ ਕੀਤਾ ਗੌਰ ਫਿਕਰ ਕਰਨ ਵਾਸਤੇ, ਅਤੇ ਗੌਰ ਫਿਕਰ ਦਾ ਮਤਲਬ ਇਹ ਵੇ ਕਿ ਤੁਸੀਂ ਹਰ ਚੀਜ਼ 'ਤੇ ਗੌਰ ਫਿਕਰ ਕਰੋ, ਨਾ ਕਿ ਸਿਰਫ ਝੂਠੀਆਂ ਖਬਰਾਂ 'ਤੇ, ਆਪਣੀ ਜ਼ਿੰਦਗੀ 'ਤੇ, ਆਪਣੇ ਇਰਦ ਗਿਰਦ, ਆਪਣੇ ਅੱਗੇ ਪਿੱਛੇ ਗੌਰ ਫਿਕਰ ਕਰੋ। ਕਾਇਨਾਤ 'ਤੇ ਸਾਡਾ, ਦੁਨੀਆ 'ਤੇ ਆਉਣ ਦਾ ਸਾਡਾ ਮਕਸਦ ਕੀ ਹੈ, ਅਸੀਂ ਕਿਉਂ ਆਏ, ਇਨਸਾਨ ਨੂੰ ਅੱਲਾਹ ਤਾਲਾ ਨੇ ਕਿਉਂ ਪੈਦਾ ਕੀਤਾ, ਇਬਾਦਤ ਵਾਸਤੇ ਪੈਦਾ ਕੀਤਾ? ਬਿਲਕੁਲ ਨਹੀਂ। ਕਾਹਦੇ ਵਾਸਤੇ ਪੈਦਾ ਕੀਤਾ? ਸੌਣ ਵਾਸਤੇ ਜਾਂ ਆਪਣਾ ਕੀ ਕਰਨ ਵਾਸਤੇ ਪੈਦਾ ਕੀਤਾ? ਗੌਰ ਫਿਕਰ ਤਾਂ ਕਰੋ ਨਾ। ਇਬਾਦਤ ਵਾਸਤੇ ਇਨਸਾਨ ਨੂੰ ਪੈਦਾ ਨਹੀਂ ਅੱਲਾਹ ਤਾਲਾ ਨੇ ਕੀਤਾ, ਅੱਲਾਹ ਤਾਲਾ ਨੇ ਇਨਸਾਨ ਨੂੰ ਇਬਾਦਤ ਵਾਸਤੇ, ਅੱਲਾਹ ਤਾਲਾ ਕੋਲ ਅਰਬਾਂ ਖਰਬਾਂ ਸਾਡੀ ਸੋਚ ਤੋਂ ਵੀ ਜ਼ਿਆਦਾ, ਅਸੀਂ ਗਿਣਤੀ ਨਹੀਂ ਅਸੀਂ ਕਰ ਸਕਦੇ ਜਿੰਨੇ ਫਰਿਸ਼ਤੇ ਅਤੇ ਦੂਸਰੀ ਮਖਲੂਕ ਜਿਹੜੀ ਅੱਲਾਹ ਤਾਲਾ ਦੀ ਇਬਾਦਤ ਕਰ ਰਹੀ ਹੈ। ਜਦੋਂ ਦੀ ਕਾਇਨਾਤ ਬਣੀ ਹੈ ਅਤੇ ਉਦੋਂ ਦੇ ਉਹ ਸਜਦਿਆਂ ਵਿੱਚ ਨੇ ਫਰਿਸ਼ਤੇ, ਕੁਛ ਐਸੇ ਨੇ ਜਿਹੜੇ ਕਿਆਮਤ ਤੱਕ ਸਜਦੇ ਵਿੱਚ ਜਿਹੜੀ ਸਿਰਫ ਅੱਲਾਹ ਤਾਲਾ ਦੀ ਹਮਦੋਸਨਾ ਕਰ ਰਹੇ ਨੇ। ਅਤੇ ਸਾਡੀ ਜ਼ਰੂਰਤ ਨਹੀਂ ਸੀ ਅੱਲਾਹ ਤਾਲਾ ਨੂੰ, ਲੇਕਿਨ ਕੋਈ ਪਰਪਸ ਦੇਖੋ, ਕੋਈ ਮਕਸਦ ਹੈ ਸਾਡਾ ਦੁਨੀਆ 'ਤੇ ਅੱਲਾਹ ਤਾਲਾ ਨੇ ਸਾਨੂੰ ਭੇਜਿਆ ਵੀ, ਉਹ ਮਕਸਦ ਹੈ ਜਿਹੜਾ ਤੁਸੀਂ ਉਹਨੂੰ ਕੋਸ਼ਿਸ਼ ਕਰੋ, ਉਹਨੂੰ ਫਾਇੰਡ ਆਊਟ ਲੱਭਣ ਦੀ ਕੋਸ਼ਿਸ਼ ਕਰੋ ਔਰ ਉਸ ਮਕਸਦ ਨੂੰ ਦੇਖਣ ਦੀ ਕੋਸ਼ਿਸ਼ ਕਰੋ ਕੀ ਮਕਸਦ ਹੈ ਅਤੇ ਅਸੀਂ ਕਿਉਂ ਆਏ ਦੁਨੀਆ ਦੇ ਉੱਤੇ, ਹੋਰ ਫਿਕਰ ਕਰੋ। ਅਤੇ ਅੱਜ ਮੇਰਾ ਜਿਹੜਾ ਮੌਜੂ ਹੈ, ਜਿਹੜਾ ਮੇਰਾ ਅਸਲ ਵੀਡੀਓ ਦਿਖਾਉਣ ਦਾ ਤੁਹਾਨੂੰ ਇਹ ਵੇ ਕਿ ਦੇਖੋ ਦੁਨੀਆ ਦੇ ਉੱਤੇ ਕੀ ਹੋ ਰਿਹਾ ਅਤੇ ਸਾਡੇ ਪਾਕਿਸਤਾਨ ਦੇ ਵਿੱਚ ਝੂਠੀਆਂ ਖਬਰਾਂ ਜ਼ਿਆਦਾਤਰ ਸੋਸ਼ਲ ਮੀਡੀਆ 'ਤੇ ਚੱਲ ਰਹੀਆਂ ਨੇ, ਜਿਹੜੇ ਅਸੀਂ ਧੜਾ ਧੜ ਸ਼ੇਅਰ ਕਰੀ ਜਾ ਰਹੇ ਕਰ ਜਾਂਦੇ ਹਾਂ। ਮੈਂ ਗੱਲ ਕਰ ਰਿਹਾ ਸਾਂ ਕਿ ਅਸੀਂ ਸੋਸ਼ਲ ਮੀਡੀਆ ਦੇ ਹਵਾਲੇ ਨਾਲ ਕਿ ਜਿਹੜੇ ਨੂਨ ਲੀਗ ਦੇ ਲੋਕ ਨੇ ਉਹ ਮਰੀਮ ਨਵਾਜ਼ ਦਾ ਸੋਸ਼ਲ ਮੀਡੀਆ ਜਾਂ ਜਿੰਨਾ ਵੀ ਉਹਨਾਂ ਦਾ ਨੂਨ ਲੀਗ ਦਾ ਸੋਸ਼ਲ ਮੀਡੀਆ, ਉਹਦੀਆਂ ਝੂਠੀਆਂ ਖਬਰਾਂ ਅੱਗੇ ਸ਼ੇਅਰ ਕਰਦੇ ਨੇ। PTI ਦੇ ਨੇ ਲੋਕ ਨੇ ਉਹ ਵੀ ਬਗੈਰ ਤਸਦੀਕ ਕੀਤੇ ਕੁਛ ਐਸੀਆਂ ਖਬਰਾਂ ਸ਼ੇਅਰ ਕਰਦੇ ਨੇ ਜਿਨ੍ਹਾਂ ਦਾ ਹਕੀਕਤ ਨਾਲ ਕੋਈ ਤਲਕ ਨਹੀਂ ਹੁੰਦਾ। ਜਮਾਤ ਇਸਲਾਮੀ ਦੇ ਲੋਕ ਨੇ ਜਾਂ ਕੋਈ ਵੀ ਪਾਰਟੀ ਹੈ ਪਾਕਿਸਤਾਨ ਵਿੱਚ, ਉਹ ਐਸੀਆਂ ਖਬਰਾਂ ਸ਼ੇਅਰ ਕਰ ਦਿੰਦੇ ਨੇ ਫੇਸਬੁੱਕ ਦੇ ਉੱਤੇ ਕਿ ਕਈ ਲੋਕ ਨੇ ਜਿਹੜੇ ਸਾਦੇ ਨੇ ਉਹ ਫੌਰੀ ਉਸ ਖਬਰ 'ਤੇ, ਉਸ ਵੀਡੀਓ 'ਤੇ, ਉਸ ਰਿਪੋਰਟ 'ਤੇ, ਉਸ ਤਸਵੀਰ 'ਤੇ ਯਕੀਨ ਕਰ ਲੈਂਦੇ ਨੇ। ਅਤੇ ਉਹ ਅਗਰ ਝੂਠੀ ਹੋ ਤਾਂ ਦੇਖੋ ਤੁਸੀਂ, ਮੈਂ ਅਗਰ ਝੂਠੀ ਖਬਰ ਕੋਈ ਸ਼ੇਅਰ ਕਰਨਾ ਤਾਂ ਉਹ ਕਿੰਨੇ ਲੋਕ ਪੜ੍ਹਨਗੇ? ਮੇਰੇ ਫੇਸਬੁੱਕ ਫਰੈਂਡਸ ਨੇ ਹਜ਼ਾਰਾਂ ਦੀ ਤਾਦਾਦ ਨਾਲ, ਅਗਰ 1000 ਵਿੱਚੋਂ 1000 ਲੋਕ ਨੇ ਵੀ ਮੇਰੇ ਦੋਸਤ ਨੇ ਉਹ ਖਬਰ ਪੜ੍ਹ ਲਈ ਤਾਂ ਸਮਝੋ ਕਿ ਉਹਨੇ ਝੂਠ 'ਤੇ ਯਕੀਨ ਕੀਤਾ। ਅਗਰ ਝੂਠ 'ਤੇ ਯਕੀਨ ਕਰ ਲਿਆ ਤਾਂ ਸਮਝੋ ਉਹਨੇ ਮੇਰੇ 'ਤੇ ਯਕੀਨ ਕੀਤਾ, ਅਤੇ ਮੇਰੀ ਖਬਰ ਝੂਠੀ ਹੋਏਗੀ ਜਾਂ ਮੇਰੀ ਪੋਸਟ ਜਿਹੜੀ ਮੈਂ ਸ਼ੇਅਰ ਕੀਤੀ ਝੂਠੀ ਹੋਏਗੀ ਤਾਂ ਸਮਝੋ ਮੈਂ ਵੀ ਉਸ ਗੁਨਾਹ ਵਿੱਚ ਸ਼ਾਮਿਲ ਹੋ ਗਿਆ। ਅਤੇ ਇਸ ਚੀਜ਼ ਨੂੰ ਸੋਚੋ ਕਿ ਤੁਸੀਂ ਬਗੈਰ ਲੱਜ਼ਤ ਤੋਂ, ਬਿਲਾ ਲੱਜ਼ਤ, ਬਗੈਰ ਮਫਾਦ ਤੋਂ ਜਿਹੜਾ ਗੁਨਾਹ ਕਰ ਰਹੇ ਹੋ ਉਹ ਕਿੰਨਾ ਕੁ ਖਤਰਨਾਕ ਹੈ। ਅਤੇ ਦੇਖੋ ਕਿ ਆਪਣਾ ਝੂਠੀਆਂ ਖਬਰਾਂ, ਕਿਉਂਕਿ ਹਰ ਇੱਕ ਬੰਦਾ ਅੱਜ ਕੱਲ੍ਹ ਫਾਰਗ ਵੀ ਨੇ ਲੋਕ ਜ਼ਿਆਦਾਤਰ, ਔਰ ਸੋਸ਼ਲ ਮੀਡੀਆ ਹਰ ਇੱਕ ਦੇ ਹੱਥ ਵਿੱਚ, ਫੇਸਬੁੱਕ ਹਰ ਇੱਕ ਦੇ ਹੱਥ ਵਿੱਚ। ਅਤੇ ਕਾਇੰਡਲੀ ਗੁਜ਼ਾਰਿਸ਼ ਹੈ ਮੇਰੀ ਖੁਦਾਰਾ ਕਿ ਜਿਹੜੀਆਂ ਖਬਰਾਂ ਨੇ ਬਗੈਰ ਯਕੀਨ ਕੀਤੇ, ਬਗੈਰ ਤਸਦੀਕ ਕੀਤੇ ਹੋ ਅਤੇ ਉਹਨਾਂ ਨੂੰ ਸ਼ੇਅਰ ਨਾ ਕਰੋ, ਕਿਉਂਕਿ ਤੁਹਾਡਾ ਝੂਠੀ ਖਬਰ ਸ਼ੇਅਰ ਕੀਤੀ ਦੀ ਦੂਸਰੇ ਵੀ ਲੋਕ ਯਕੀਨ ਕਰਨਗੇ ਅਤੇ ਉਹ ਤੁਹਾਡਾ ਵੀ ਨਾ ਉਸ ਝੂਠ 'ਚ ਸ਼ਾਮਿਲ ਹੋਈਏਗਾ। ਅਤੇ ਬਾਕੀ ਪਾਕਿਸਤਾਨ ਦੇ ਹਵਾਲੇ ਨਾਲ, ਪਾਕਿਸਤਾਨ ਦੇ ਵਿੱਚ ਜਿਹੜਾ ਪੈਨਿਕ ਅਤੇ ਜਿਹੜੀ ਮਾਯੂਸੀ ਫੈਲਾਈ ਜਾ ਰਹੀ ਹੈ ਉਹ ਜਿਹੜੀ ਹੈ ਨਾ ਬਿਲਕੁਲ ਹੀ ਗਲਤ ਹੈ, ਜ਼ਿਆਦਾਤਰ ਗਲਤ ਹੈ। ਠੀਕ ਹੈ, ਵਾਇਰਸ ਹੈ ਵੇ, ਇਸ ਚੀਜ਼ ਨੂੰ ਮੰਨਿਆ ਜਾਂਦਾ ਹੈ, ਕਰੋਨਾ ਹੈ ਵੇ, ਪੂਰੀ ਦੁਨੀਆ ਨੂੰ ਉਹਨੇ ਅਫੈਕਟ ਕੀਤਾ, ਲੇਕਿਨ ਜਿਸ ਤਰੀਕੇ ਨਾਲ ਅਸੀਂ ਇਹਨੂੰ ਡੀਲ ਕਰਨੇ ਪਏ ਹਾਂ ਜਾਂ ਸਾਨੂੰ ਡੀਲ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹ ਬਿਲਕੁਲ ਸਰਾਸਰ ਗਲਤ ਹੈ, ਉਹ ਸਰਾਸਰ ਗਲਤ ਹੈ। ਅਤੇ ਉਮੀਦ ਹੈ ਕਿ ਸਾਰੇ ਦੋਸਤਾਂ ਨੂੰ ਮੇਰੀ ਗੱਲ ਸਮਝ ਆ ਗਈ ਹੋਏਗੀ ਇਨਸ਼ਾਅੱਲਾ ਤਾਲਾ। ਕੋਈ ਇਹ ਨਾ ਕਹੇ ਕਿ ਸ਼ਾਇਦ ਨੂਨ ਲੀਗ ਨੂੰ ਹਿੱਟ ਕਰ ਰਿਹਾ ਮੈਂ, ਅਤੇ ਮੈਂ ਜਾਂ PTI ਨੂੰ ਹਿੱਟ ਕਰ ਰਿਹਾ ਜਾਂ ਮੈਂ ਕਿਸੇ ਹੋਰ ਜਮਾਤ ਨੂੰ ਹਿੱਟ ਕਰ ਰਿਹਾ, ਮੈਂ ਤਨਕੀਦ ਨਹੀਂ ਕਰ ਰਿਹਾ ਕਿਸੇ ਉੱਤੇ, ਬਸ ਮੇਰਾ ਇੱਕ ਤਨਕੀਦ ਵੀ ਤਮੀਰ ਦੇ ਹਿਸਾਬ ਨਾਲ ਮੈਂ ਕਰ ਰਿਹਾ ਕਿ ਸਮਝ ਆ ਜਾਵੇ ਮੇਰੀ ਗੱਲ ਕਿਸੇ ਨੂੰ। ਅਤੇ ਮੇਰੇ ਦੋਸਤ ਉਮੀਦ ਹੈ ਸਾਰੇ ਗੱਲ ਨੂੰ ਸਮਝ ਜਾਣਗੇ, ਬਾਦਸ਼ਾਹ ਹੋਰ ਲੋਕ ਤਾਂ ਸਮਝ ਜਾਣਗੇ, ਅਤੇ ਜਿਹੜੇ ਕੋਈ ਬੁਗਜ਼ ਰੱਖਦੇ ਨੇ ਜਾਂ ਜਿਹੜੇ
नफरत रखते हैं कि वह शायद ना समझन, समझ की कोशिश ही ना करन। जो लोग कोशिश करेंगे समझने की इंशाल्लाह ताला उन्होंने समझ आ जाएगी। तो लिहाजा अपने आप न इन्ना ज़्यादा मायूसी को जरा ना दूर करो जिन्ना असं ज़्यादा मायूसी असं घिर गए इस वक्त पाकिस्तान के। मैं पाकिस्तान जो निकलिया सा मैं लाहौर एयरपोर्ट से मेरे एक दोस्त का फोन आया जो मैं अंदर डिपार्चर एमीग्रेशन करके गया। उन्हें क्या कि अली भाई हालात ने एयरपोर्ट के, तो मैं क्या यार कोई एस ओ पीज़ तो अमल नहीं हो रहा, कोई सोशल डिस्टेंस नहीं, सारे लोग नॉर्मल उस लाइना से लगे ने, तो किसी किस्म का कोई जरा ना वो नहीं हो रहा, अमल नहीं हो रहा किसी चीज़ के उत्ते। तो मेरे दोस्त ने कहा यार मैनू लग रहा साड़ी हुकूमत के खिलाफ कोई वड्डी साजिश हो रही है, क्योंकि एयरपोर्ट के उत्ते हर किस्म की एजेंसीज होंगे ने जिड़िया के अमल करवा सकती ने, लेकिन अज कोई अमल नहीं करवा रहा, यार मतलब साजिश हो रही है। मैं भी परेशान होया, मैं वाकई यार कोई सोशल डिस्टेंस, कोई एस ओ पीज, कोई चीज़ नज़र नहीं आ रही मुख्तलिफ करोना या पहले दी। तो जदों मैं दुबई पहुंचा मैं तो मैं क्या शायद दुबई जो मैं प्लेन में गया वहाँ अमृतसर एयरलाइन की फ्लाइट सी मेरी, तो प्लेन में भी मेरे ख्याल में मेरे जहन में सी कि शायद एक सीट हटा के तो एक सीट के लोग बैठे होंगे, यानी एक बंदा छड़ के एक सीट तो दूसरी बैठा होगा, लेकिन सीट जहाज़ बिल्कुल फुल सी सीट बाय सीट दुबई तक, तो कोई सोशल डिस्टेंस नहीं सी। और फिर दुबई एयरपोर्ट पर पहुंचा तो उत्थे भी मैनू मेरे जहन में सी शायद मैं मेरी फ्लाइट का ज़्यादा टाइम नहीं सी, इसलिए मैं ज़्यादा देर नहीं, दो घंटे का सिर्फ स्टे सी, फ्लाइट ही चेंज करनी सी। मैं डिपार्चर में गया वहाँ उत्ते, तो मैं क्या शायद कोई फर्क हो, लेकिन कोई एमीग्रेशन के डिपार्चर या किसी किस्म का कोई फर्क नहीं। दोबारा फिर मेरी न्यूयॉर्क की फ्लाइट सी, मैं उत्थे पहुंचा वहाँ गेट के उत्ते, तो उत्थे भी सारी चेयरस कट्ठिया ने जिस आम रेगुलर कुर्सियां लोग बैठे होंगे ने। एक चीज़ नज़र आई सी सिर्फ मास्क वगैरह, वह भी एयरपोर्टा के लोगों ने एहतियाती पाया था सी। फ्लाइट सी मेरी काफ़ी लंबी न्यूयॉर्क की, तो शायद सॉरी मेरा फोन आ रहा, ओके सॉरी मेरा फोन आ रहा सी तो मैं इसलिए कटी गई। अच्छा फ्लाइट सी मेरी लंबी काफ़ी न्यूयॉर्क की, तो जहाज़ तकरीबन 80% फुल सी, तो मैं चला गया जो न्यूयॉर्क एयरपोर्ट पर पहुंचा, तो जेडे फ्लाइट में लोग उतरे ने उन्होंने मास्क पाया सी। अगे जब मैं इमीग्रेशन पर गया वहाँ तो मैं कोई ऐसी खास चीज़ नज़र नहीं आई, कुछ चीज़ नज़र आई है जी डिफरेंट मुख्तलिफ वो मास्क सब जो लोगों ने लाए थे सन ज़्यादा, होर कुछ चीज़ मैं मुख्तलिफ नज़र नहीं आई। तो जो बाहर निकले मैं शहर में कुछ दोस्तों आए थे लैन वास्ते, जो मैं न्यूयॉर्क सिटी में अंदर इंटर हो गया तो मैं कोई अन्य चीज़ा ज़्यादा महसूस नहीं कीतियाँ, शायद मैं क्या हुए कोई एहतियाती तदाबीर, लेकिन इन्नी ज़्यादा चीज़ा महसूस नहीं मैं कीतियाँ। कुछ लोगों ने मास्क लाए सन, कुछ ने नहीं। मेरा एक दिन का स्टे से न्यूयॉर्क, तो असी रात में चले गए, दोस्त सन कुछ काफ़ी, वो भी तीन महीने तो कट्ठे नहीं सन होए, तो मैं आ गया तो चार पाँच दोस्त भी इकट्ठे हो गए मिले एक दूसरे ने, क्योंकि तीन महीने तो लॉकडाउन की वजह तो भी घर में बैठे सन। असी एक होर स्टेट न्यू जर्सी क्रॉस करके डेलावेयर उत्थे चले गए, असी उत्थे गए असी उत्थे भी कोई NSOPs नहीं देखे। वापस असी रात में न्यू जर्सी आए, मेरी न्यू जर्सी की फ्लाइट सी या मेरे शहर वास्ते लास वेगस वास्ते, तो जेडे जहाज़ अमेरिकन एयरलाइन मैं बैठा वो बिल्कुल जहाज़ फुल सी सीट बाय सीट, और सारे एक दूसरे नाल आम बैठे सन जिस तरह आम रेगुलर हालात में बैठे होंगे ने, कोई फर्क नहीं सी, किसी किस्म का कोई SOPs नहीं सी। एयरपोर्ट पर आया कोई SOPs नहीं, वापस अपना जो एंटर होया अपने शहर में बाहर एयरपोर्ट से निकल के कोई इन्ना खास फर्क नहीं मैं देखा। तो कुछ अपने कम्यूनिटी के बंदे सन देसी को पाकिस्तानी, वो कुछ मुहतात सन बड़े काफ़ी, शायद मैं पाकिस्तान तो आया तो शायद पाकिस्तान, क्योंकि वो मीडिया देख रहे सन, सोशल मीडिया दे फॉलो कर रहे सन, तो पाकिस्तान के हालात बहुत खराब ने, पाकिस्तान में तो पता नहीं की हो रहा की नहीं हो रहा। तो कुछ लोग मेरे दोस्तों ने अवॉइड किया मैनू मिलन के उत्तों ना, सिर्फ फोन की हद तक ही उन्होंने पता चल गया मैं आया, सिर्फ फोन की हद तक उन्होंने कहा अली भाई तुहानू असीं दो वीक बाद मिलांगे। तो एयरपोर्ट के उत्ते भी कोई क्वारंटाइन नहीं होया किसी किस्म का भी, जिस तरह पाकिस्तान में किया जा रहा कि लोग जो बाहरों आ रहे हैं उन्होंने 14 दिन वास्ते रखा जाता हिफाजती तहवील में या हिफाजती क्वारंटाइन करते हैं उन्होंने, कोई नहीं होया किसी किस्म का भी। इतने मैं 2-3 दिन घर ठहरिया, मैं बोर हो रहा, मैं काम करने की आदत सी, मैं वेला नहीं रह सकता, तो जो मेरा प्रोजेक्ट से पॉज होया, तो वजह से मैं अपना बाहर निकलिया, कल भी शहर में फिरिया, तो रेस्टोरेंट्स वगैरह खुले ने, लोग रेस्टोरेंट्स में खाना खा रहे हैं जिस तरह आम
ਹਾਲਾਤਾਂ ਵਿੱਚ ਜਾਂਦੇ ਸਨ। ਮੈਂ ਮਾਰਕੀਟ 'ਚ ਗਿਆ, ਕੁਛ ਚੀਜ਼ਾਂ ਖਰੀਦਣੀਆਂ ਸਨ। ਵੱਡੀ ਮਾਰਕੀਟ ਵਾਲਮਾਰਟ ਹੈ ਅਤੇ ਬੜੀ ਮਸ਼ਹੂਰ, ਉੱਥੇ ਵੀ ਕਿਸੇ ਕਿਸਮ ਦਾ ਕੋਈ ਫਰਕ ਨਹੀਂ ਮੈਨੂੰ ਨਜ਼ਰ ਆਇਆ। ਅਤੇ ਹੁਣ ਸ਼ਹਿਰ ਵਿੱਚ ਹੀ ਮੈਂ ਫਿਰ ਰਿਹਾ ਅਤੇ ਲਾਈਫ ਕਾ ਤੁਹਾਨੂੰ ਦਿਖਾਉਣ ਦਾ ਵੀਡੀਓ ਮਕਸਦ ਮੇਰਾ ਆਇਆ ਸੀ ਕਿ ਤੁਸੀਂ ਵੀ ਦੇਖ ਸਕੋ ਕਿ ਜ਼ਿੰਦਗੀ ਇੱਥੇ ਰਵਾਂ ਦਾ ਮੈਂ ਕੋਈ ਕਿਸੇ ਖਾਸ ਕੋਈ ਚੀਜ਼ ਨਜ਼ਰ ਨਹੀਂ ਆ ਰਹੀ ਕਿ ਜਿਹੜਾ ਸਮਝਿਆ ਜਾਏ ਕਿ ਬੜੀ ਮਾਯੂਸੀ ਹੈ, ਲੋਕ ਮਰਦੇ ਜਾ ਰਹੇ ਨੇ। ਜਿਸ ਤਰ੍ਹਾਂ ਅਸੀਂ ਖਬਰਾਂ 'ਚ ਦੇਖਦੇ ਹਾਂ ਅਮੈਰੀਕਾ ਸਭ ਤੋਂ ਜ਼ਿਆਦਾ ਅਫੈਕਟਡ ਹੋ ਗਿਆ, ਅਮੈਰੀਕਾ ਵਿੱਚ ਲੱਖਾਂ ਲੋਕ ਮਰ ਰਹੇ ਨੇ, ਅਤੇ ਮੈਂ ਵੀ ਇਸ ਚੀਜ਼ 'ਤੇ ਮੈਂ ਵੀ ਯਕੀਨ ਕਰ ਰਿਹਾ ਸਰ ਪਹਿਲੇ। ਲੇਕਿਨ ਕੋਈ ਇੰਨਾ ਖਾਸ ਫਰਕ ਨਹੀਂ। ਅਤੇ ਆਖਰ ਦੇ ਉੱਤੇ ਮੇਰੇ ਸਾਰੇ ਦੋਸਤਾਂ ਭਰਾਵਾਂ ਅੱਗੇ ਸਾਰਿਆਂ ਅੱਗੇ ਗੁਜ਼ਾਰਿਸ਼ ਹੈ, ਸਾਰੇ ਪਾਕਿਸਤਾਨੀ ਅੱਗੇ, ਕਿ ਜਿਹੜੀਆਂ ਸਾਡੇ ਸੋਸ਼ਲ ਮੀਡੀਆ ਉੱਤੇ ਖਬਰਾਂ, ਖਾਸ ਕਰ ਜਿਹੜੀਆਂ ਫੇਕ ਖਬਰਾਂ ਉਡਾਈਆਂ ਜਾ ਰਹੀਆਂ ਨੇ, ਉਹਨਾਂ ਨੂੰ ਅਵੋਇਡ ਕਰੋ, ਉਹਨਾਂ ਦੇ ਉੱਤੇ ਪਰਹੇਜ਼ ਕਰੋ, ਉਹਨਾਂ ਨੂੰ ਸ਼ੇਅਰ ਕਰਨ ਤੋਂ ਪਰਹੇਜ਼ ਕਰੋ, ਔਰ ਤਸਦੀਕ ਕਰੋ ਖਬਰ ਦੀ, ਔਰ ਸੋਚੋ ਖੁਦ ਤੁਸੀਂ ਕਿਆ ਹੈ ਜੋ ਕੁਛ ਸਾਨੂੰ ਦੱਸਿਆ ਜਾ ਰਿਹਾ, ਜੋ ਖਬਰ ਮੇਰੇ ਸਾਹਮਣੇ ਆਈ ਹੈ, ਕਿਆ ਠੀਕ ਹੋ ਸਕਦੀ ਹੈ, ਕਿਆ ਸੱਚੀ ਹੈ। ਮੈਂ ਇੱਕ ਛੋਟੀ ਸਾਰੀ ਮਿਸਾਲ ਦਿੰਦਾ। ਇੱਕ ਖਬਰ ਮੈਂ ਕਾਫੀ ਦਿਨਾਂ ਤੋਂ ਚੱਲ ਰਹੀ ਸੀ, ਸ਼ਕਰਗੜ੍ਹ ਵਿੱਚ ਇੱਕ ਬੰਦਾ ਮੁਰਦਾ ਉਹ ਦੁਬਾਰਾ ਜ਼ਿੰਦਾ ਹੋ ਗਿਆ, ਸੁਭਾਨ ਅੱਲਾਹ ਦੀ ਕੁਦਰਤ। ਮੈਂ ਵੀ ਬੜਾ ਸ਼ੌਕ ਹੋਇਆ ਕਿ ਅੱਲਾਹ ਤਾਲਾ ਜੋ ਚਾਹੇ ਕਰ ਸਕਦੇ ਨੇ, ਲੇਕਿਨ ਮੈਂ ਜਿਹਨੂੰ ਖਬਰ ਦੀ ਤਹਿਕੀਕ ਤੱਕ ਉੱਥੋਂ ਦੇ ਬੰਦੇ ਤੱਕ ਪਹੁੰਚਿਆ ਵਾਂ। ਉਹਨੇ ਕਿਹਾ ਅਲੀ ਬਾਈ ਕੋਈ ਐਸਾ ਮਸਲਾ ਨਹੀਂ, ਮੁਰਦਾ ਸੀ ਵਾਕਈ, ਉਹਦਾ ਜਨਾਜ਼ਾ ਪੜਨ ਦਾ ਟਾਈਮ ਆਇਆ ਅਤੇ ਜੂ ਹੀ ਅਸੀਂ ਜਨਾਜ਼ਾ ਚੁੱਕਣ ਲੱਗੇ ਅਤੇ ਉਹਨਾਂ ਨੂੰ ਮਹਿਸੂਸ ਹੋਇਆ, ਉਹਦੀ ਮਾਂ ਨੂੰ ਜਾਂ ਉਹਦੇ ਕਿਸੇ ਰਿਸ਼ਤੇਦਾਰ ਨੂੰ, ਕਿ ਮੁਰਦਾ ਹਿੱਲ ਪਿਆ ਵੇ, ਲੋਕਾਂ ਨੂੰ ਮਹਿਸੂਸ ਹੋਇਆ। ਉਹਨਾਂ ਨੇ ਫਟਾਫਟ ਕਿਹਾ ਜੀ ਮੁਰਦਾ ਜ਼ਿੰਦਾ, ਬੰਦਾ ਜ਼ਿੰਦਾ, ਬੰਦਾ ਜ਼ਿੰਦਾ। ਉਹਨਾਂ ਨੇ ਫੌਰੀ ਐਂਬੂਲੈਂਸ ਮੰਗਾਈ, ਉਹਨੂੰ ਫੌਰੀ ਚੁੱਕਿਆ ਹਸਪਤਾਲ ਲੈ ਗਏ। ਹਸਪਤਾਲ ਪਹਿਲੇ ਪ੍ਰਾਈਵੇਟ ਖੜਿਆ ਉਹਨਾਂ ਨੇ, ਫਿਰ ਨਾਰੋਵਾਲ ਲੈ ਗਏ ਨੇ, ਨਾਰੋਵਾਲ ਸਰਕਾਰੀ ਹਸਪਤਾਲ ਹੈ ਬਰਾਰੁਲ ਹੱਕ ਵਾਲਾ, ਸੁਗਰਾ ਸ਼ਫੀ ਹਸਪਤਾਲ, ਉੱਥੇ ਲੈ ਗਏ ਨੇ। ਡਾਕਟਰਾਂ ਨੇ ਤਸਦੀਕ ਕੀਤੀ ਹੈ ਅਤੇ ਮੁਰਦਾ ਵੇ, ਉਹ ਸਾਰੀ ਰਾਤ ਵਿਚਾਰੇ ਐਸੇ ਸ਼ੱਕ ਵਿੱਚ ਹੀ ਰਹੇ ਨੇ ਕਿ ਸ਼ਾਇਦ ਜ਼ਿੰਦਾ ਹੋ ਗਿਆ, ਲੇਕਿਨ ਉਹ ਡਾਕਟਰਾਂ ਨੇ ਤਸਦੀਕ ਕੀਤਾ ਕਿ ਉਹ ਮੁਰਦਾ ਵੇ। ਉਹ ਫਿਰ ਵਾਪਸ ਸੁਬਹਾ ਦੂਸਰੇ ਦਿਨ ਨੂੰ ਲੈ ਕੇ ਆਏ, ਉਹਦਾ ਜਨਾਜ਼ਾ ਕੀਤਾ 10 ਵਜੇ 11 ਵਜੇ। ਅਤੇ ਲੇਕਿਨ ਅੱਜ ਵੀ ਸਾਡੇ ਸੋਸ਼ਲ ਮੀਡੀਆ 'ਤੇ ਖਬਰ ਚੱਲਦੀ ਪਈ ਕਿ ਮੁਰਦਾ ਜ਼ਿੰਦਾ ਹੋ ਗਿਆ, ਮੁਰਦਾ ਜ਼ਿੰਦਾ ਹੋ ਗਿਆ, ਲੇਕਿਨ ਉਹ 3 ਦਿਨ ਪਹਿਲੇ ਦਾ ਮੁਰਦਾ ਉਹ ਦਫਨਾ ਵੀ ਦਿੱਤਾ ਹੈ। ਲੇਕਿਨ ਅੱਜ ਵੀ ਖਬਰ ਚੱਲ ਰਹੀ ਔਰ ਬੜਾ ਵਟਸਐਪ ਗਰੁੱਪਾਂ 'ਤੇ ਸ਼ੇਅਰ ਹੋ ਰਹੀ, ਸ਼ਾਇਦ ਤੁਸੀਂ ਵੀ ਦੇਖਦੇ ਹੋਵੋਗੇ। ਲੇਕਿਨ ਉਹ ਅਸਲ ਖਬਰ ਉਸ ਏਰੀਏ ਦੇ ਬੰਦਿਆਂ ਨੂੰ ਪੁੱਛਿਓ, ਉਹਨਾਂ ਨੇ ਕਿਹਾ ਉਹ ਮੁਰਦਾ ਦਫਨਾ ਦਿੱਤਾ ਗਿਆ ਹੈ। ਅਤੇ ਇਸ ਤਰ੍ਹਾਂ ਹੀ ਹੁਣ ਜਿਹੜਾ ਵੀ ਦੇਖੇਗਾ ਖਬਰ, ਉਹ ਅੱਜ ਮੈਨੂੰ ਅੱਜ ਆਈ ਹੈ ਕਿ ਦੁਬਈ ਤੋਂ ਕਿਸੇ ਬੰਦੇ ਨੇ ਅੱਜ ਵਟਸਐਪ 'ਤੇ ਭੇਜੀ ਹੈ, ਮੈਂ ਉਹਨੂੰ ਦੱਸਿਆ ਕਿ ਹਾਲਾਤ ਹੈ ਨਹੀਂ, ਅਸਲ ਜਿਹੜਾ ਸਿਚੁਏਸ਼ਨ ਹੈ ਉਹ ਦਫਨਾ ਦਿੱਤਾ ਗਿਆ ਹੈ, ਉਹ ਗਲਤ ਫਹਿਮੀ ਸੀ। ਲੇਕਿਨ ਹੁਣ ਪਤਾ ਨਹੀਂ ਕਿੰਨੇ ਦਿਨ ਖਬਰ ਚੱਲਣੀ ਉਹ ਵਾਲੀ, ਅਤੇ ਲੋਕਾਂ ਨੇ ਕਹਿਣਾ, ਲੋਕਾਂ ਨੇ ਹੈਰਾਨ ਹੋਣਾ, ਵਾਹ ਵੇ ਵਾਹ ਅੱਲਾ ਦੀ ਕੁਦਰਤ, ਉਹ ਮੁਰਦਾ ਜ਼ਿੰਦਾ ਹੋ ਗਿਆ, ਲੋਕਾਂ ਨੇ ਅਮਲ ਕਰੀ ਮੰਨੀ ਜਾਣਾ ਵੇ। ਅਤੇ ਲੇਕਿਨ ਉਹ ਝੂਠ ਹੈ, ਅਤੇ ਹਰ ਬੰਦਾ ਜਾਂ ਸ਼ੇਅਰ ਕਰ ਰਿਹਾ ਮੇਰੇ ਖਿਆਲ ਨਾਲ, ਮੇਰੀ ਸਮਝ ਦੇ ਮੁਤਾਬਕ। ਲੇਕਿਨ ਵੱਲਾਹੁ ਆਲਮ ਕਿ ਲੋਕ ਇਹਦੇ ਵਿੱਚ ਸ਼ਾਮਿਲ ਹੁੰਦੇ ਨੇ ਇਸ ਗੁਨਾਹ 'ਚ ਜਾਂ ਨਹੀਂ, ਲੇਕਿਨ ਮੇਰੀ ਸਮਝ ਦੇ ਮੁਤਾਬਕ ਝੂਠੀ ਖਬਰ ਕੋਈ ਸ਼ੇਅਰ ਕਰਦਾ ਤਾਂ ਉਸ ਝੂਠ ਦੇ ਵਿੱਚ ਸ਼ਾਮਿਲ ਹੋ ਜਾਂਦਾ। ਅਤੇ ਲਿਹਾਜ਼ਾ ਸਾਰੀ ਹਰ ਚੀਜ਼ ਦੀ ਤਸਦੀਕ ਕਰੋ, ਹਰ ਖਬਰ ਦੀ ਤਸਦੀਕ ਕਰੋ। ਕਿਸੇ ਵੱਲੋਂ ਕੋਈ ਅਗਰ ਬੁਰਾ ਕਹਿ ਰਿਹਾ ਉਹਦੇ ਕਿਸੇ ਦੇ ਬਾਰੇ 'ਚ, ਤੁਹਾਡੇ ਦਿਲ 'ਚ ਕੋਈ ਗਲਤ ਫਹਿਮੀ ਹੈ, ਉਹ ਡਾਇਰੈਕਟ ਉਹਨਾਂ ਰਾਬਤਾ ਕਰਕੇ ਉਹ ਇਹਨਾਂ ਨਾਲ ਗੱਲ ਕਰੋ, ਅਗਰ ਗਲਤ ਉਹਨੂੰ ਕੋਸ਼ਿਸ਼ ਕਰੋ ਗਲਤ ਫਹਿਮੀ ਨੂੰ ਦੂਰ ਕਰਨ ਦੀ, ਅਤੇ ਮਿਲ ਜੁਲ ਕੇ ਆਪਣਾ ਪਾਕਿਸਤਾਨ ਵਾਸਤੇ, ਆਪਣੇ ਇਲਾਕੇ ਵਾਸਤੇ, ਆਪਣੇ ਸ਼ਹਿਰ ਵਾਸਤੇ, ਆਪਣੇ ਮੁਹੱਲੇ ਵਾਸਤੇ, ਆਪਣੇ ਪਿੰਡ ਵਾਸਤੇ, ਸਾਰੇ ਦੇਖੋ ਭਲਾਈ ਦਾ ਕੰਮ ਕਿਹੜਾ ਵੀ ਉਹ ਕਰਨ ਦੀ ਕੋਸ਼ਿਸ਼ ਕਰੋ, ਕਿਉਂਕਿ ਸਾਡੀ ਦੁਨੀਆ ਦੀ ਔਰ ਆਖਰਤ ਦੀ ਭਲਾਈ ਆ ਇਹਦੇ ਵਿੱਚ, ਕਿ ਅਸੀਂ ਕਿਸੇ ਦੀ ਭਲਾਈ ਕਰਨੇ ਹਾਂ। ਅੱਲਾਹ ਤਾਲਾ ਫਰਮਾਉਂਦਾ ਅਗਰ ਤੁਸੀਂ ਇੱਜ਼ਤ ਚਾਹੁੰਦੇ ਹੋ, ਲੋਕਾਂ ਦੀ ਇੱਜ਼ਤ ਕਰੋ, ਇਨਸਾਨਾਂ ਦੀ ਇੱਜ਼ਤ ਕਰੋ ਜਿਹੜੇ ਇੱਜ਼ਤ ਦੇ ਕਾਬਲ ਨੇ, ਅਤੇ ਅਗਰ ਜਿਹੜੇ ਕੋਈ ਬੁਰਾ ਕੰਮ ਕਰ ਰਹੇ ਨੇ, ਜਿਹੜੇ ਗੁਨਾਹ ਕਰ ਰਹੇ ਨੇ, ਜੁਰਮ ਕਰ ਰਹੇ ਨੇ, ਉਹਨਾਂ ਦੀ ਜਿਹੜਾ ਨਾ ਉਹਨਾਂ ਨੂੰ ਨਿਸ਼ਾਨਦੇਹੀ ਕਰਨ ਦੀ ਕੋਸ਼ਿਸ਼ ਕਰੋ, ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰੋ, ਅਤੇ ਜਿਹੜੇ ਅੱਛਾ ਕੰਮ ਕਰ ਰਹੇ ਨੇ ਉਹਦਾ ਸਾਥ ਦੇਵੋ, ਜਿਹੜੇ ਤੁਸੀਂ ਸਮਝਦੇ ਹੋ ਸੱਚ ਬੋਲ ਰਹੇ ਨੇ, ਹੱਕ ਦੇ ਨਾਲ ਖੜੇ ਨੇ, ਕਿਸੇ ਦੇ ਕੋਈ ਅੱਛਾਈ ਕਰ ਰਹੇ ਨੇ, ਕੋਈ ਲੋਕਾਂ ਦਾ ਭਲਾ ਕਰ ਰਹੇ ਨੇ, ਉਹਨਾਂ ਦਾ ਸਾਥ ਦੇਵੋ, ਉਹਨਾਂ ਨੂੰ ਐਪਰੀਸ਼ੀਏਟ ਕਰੋ, ਤਾਂ ਕਿ ਉਹਨਾਂ ਦੇ ਹੌਸਲੇ ਵਧਣ ਔਰ ਹੋਰ ਜ਼ਿਆਦਾ ਵੱਧ ਕੇ ਉਹ ਕੰਮ ਕਰਨ, ਔਰ ਉਹਨਾਂ ਨੂੰ ਦੇਖ ਕੇ ਨਾਲ ਦੂਸਰੇ ਲੋਕ ਵੀ ਉਹਨਾਂ ਦੇ ਨਾਲ ਸ਼ਾਮਿਲ ਹੋਣ ਅੱਛੇ ਕੰਮ ਵਾਸਤੇ, ਲੋਕਾਂ ਦੀ ਖਿਦਮਤ ਵਾਸਤੇ, ਕਮਜ਼ੋਰਾਂ ਦੀ ਮਦਦ ਵਾਸਤੇ, ਮੁਲਕ ਦੀ ਖਿਦਮਤ ਵਾਸਤੇ, ਪਿੰਡ ਦੀ, ਸ਼ਹਿਰ ਦੀ, ਮੁਹੱਲੇ ਦੀ ਖਿਦਮਤ ਵਾਸਤੇ। ਅਤੇ ਮੇਰੇ ਸਾਰੇ ਦੋਸਤ ਉਮੀਦ ਹੈ ਮੇਰੀ ਗੱਲਾਂ ਨੂੰ ਪੋਜ਼ੀਟਿਵ ਲੈਣਗੇ, ਕਿਸੇ 'ਤੇ ਕੋਈ ਤਨਕੀਦ ਨਹੀਂ ਮੇਰੀ, ਕਿਸੇ ਨੂੰ ਕੋਈ ਇਹਦੇ 'ਚ ਬੁਰਾ ਨਹੀਂ ਕਿਹਾ ਗਿਆ, ਔਰ ਇਹਨੂੰ ਸੋਚਣਗੇ, ਸਮਝਣਗੇ। ਅਤੇ ਜਜ਼ਾਕਮੁੱਲਾ ਖੈਰ, ਖੁਸ਼ ਰਹੋ, ਸਲਾਮਤ ਰਹੋ, ਅੱਲਾਹ ਤਾਲਾ ਇਸ ਵਬਾ ਤੋਂ ਪੂਰੀ ਦੁਨੀਆ ਨੂੰ, ਪੂਰੀ ਦੁਨੀਆ ਦੇ ਜਾਨਦਾਰਾਂ ਨੂੰ, ਇਨਸਾਨਾਂ ਨੂੰ, ਸਾਰੇ ਨੂੰ ਇਸ ਵਬਾ ਦੇ ਉੱਤੋਂ ਅੱਲਾਹ ਤਾਲਾ ਮਹਿਫੂਜ਼ ਰੱਖੇ ਔਰ ਸਾਡੀ ਜ਼ਿੰਦਗੀ ਨੂੰ ਦੁਬਾਰਾ ਬਹਾਲ ਕਰੇ, ਔਰ ਅਸੀਂ ਇਸ ਵਬਾ ਕੋਲੋਂ, ਇਸ ਲਾਕਡਾਊਨ ਕੋਲੋਂ ਅੱਲਾਹ ਤਾਲਾ ਸਾਨੂੰ ਸਬਕ ਦੇਵੇ, ਅਸੀਂ ਸਬਕ ਲਈਏ ਕੋਈ, ਕਿ ਅਸੀਂ 3-4 ਮਹੀਨੇ ਅਸੀਂ ਕੀ ਕੀਤਾ
और सानू की नुकसान होए ने, दुनिया नु की नुकसान होया, एदे कोलों असीं इक सबक लै के असीं अगे अपनी नवी जिंदगी शुरू करिए। तो बहुत शुक्रिया, सलाम अलैकुम।